ਸੋ ਮਿੱਤਰੋ ਆਪਾਂ ਆਏ ਸੀ ਕੂਲਰ ਦੇ ਸ਼ੋਰੂਮ 'ਚ ਡਿਸਪਲੇ ਵਾਸਤੇ। ਇੱਧਰ ਆ ਦੇਖੋ ਫਲੂਐਂਸ ਦਾ ਵਾਲ ਮਾਊਂਟ। ਇਹੋ ਜਿਹਾ ਮੈਨੂੰ ਨਹੀਂ ਲੱਗਦਾ ਕਿਸੇ ਕੰਪਨੀ ਨੇ ਹੋਰ ਨੇ ਬਣਾਇਆ ਹੋਣਾ, ਬਾਕੀ ਬਣਾਇਆ ਹੋਵੇਗਾ ਤਾਂ ਦੇਖਿਆ ਨਹੀਂ ਆਪਾਂ ਨੇ ਹਜੇ। ਇਹ ਫਸਟ ਆਪਾਂ ਕੂਲਰ 'ਚ ਹੀ ਦੇਖਿਆ। ਅਤੇ ਕਿਹੜੇ ਮੇਰੇ ਪਲੰਬਰ ਭਰਾਵਾਂ ਨੇ ਲਾਇਆ ਕਮੈਂਟਾਂ ਜ਼ਰੂਰ ਦੱਸਿਓ। ਦੇਖੋ ਮਿੱਤਰੋ ਕੂਲਰ ਦਾ ਇਹ ਨੇਮ ਤੁਹਾਨੂੰ ਹਲਕਾ ਉਰੇ ਦਿਖ ਰਿਹਾ ਹੋਣਾ, ਦੇਖੋ। ਬਾਕੀ ਜਿਸ ਦਿਨ ਅਸੀਂ ਲਾਵਾਂਗੇ ਤੁਹਾਨੂੰ ਲਾ ਕੇ ਦਿਖਾਵਾਂਗੇ ਕਿਵੇਂ ਲੱਗਦਾ। ਫਿਲਹਾਲ ਆਪਾਂ ਵੀ ਨਹੀਂ ਲਾਇਆ, ਆਪਾਂ ਕਦੀ ਡਿਸਪਲੇ ਲਾਈ ਹੈ ਜੀ। ਬਾਕੀ ਕਮੈਂਟਾਂ 'ਚ ਦੱਸੋ ਕਿਹਨੇ ਲਾਇਆ।